ਇਹ ਭਾਅ ਜੀ ਸਾਡਾ ਰੌਲਾ ਕੁਛ ਨਹੀਂ ਪਹਿਲਾਂ ਹੈਗਾ ਸੀ, ਇਹਨੇ ਸਾਡੀ ਪੈੜੀ ਪਹਿਲਾਂ ਤਾਂ ਕੀਤੀ ਸਪਰੇਅ ਪੱਠਿਆਂ ਨੂੰ, ਸਪਰੇਅ ਕਰਕੇ ਅਤੇ ਅਸੀਂ ਇੱਕ ਦਿਨ ਕਿਹਾ ਇਹਨੂੰ ਵੀ ਤੂੰ ਸਾਡੇ ਪੱਠੇ ਸਪਰੇਅ ਕੀਤੀ, ਇਹ ਕਹਿੰਦਾ ਨਹੀਂ ਜੀ ਮੈਂ ਨਹੀਂ ਕੀਤੀ। ਅਸੀਂ ਕਿਹਾ ਕੈਮਰੇ ਚੈੱਕ ਕਰਾਏ ਨਾ, ਕੈਮਰੇ ਵੀ ਲੱਗੇ ਹੋਏ ਨੇ ਉੱਥੇ, ਸਾਨੂੰ ਕੈਮਰੇ ਨਹੀਂ ਚੈੱਕ ਕਰਾਏ ਹਵੇਲੀ ਦੀ ਬਾਹਰ ਲੱਗੇ, ਅਤੇ ਰਾਤੀ ਫਿਰ ਇਹਨੇ ਪੱਠਿਆਂ ਨੂੰ ਸਾਡੇ ਉਹੀ ਨੂੰ ਪਰਾਲੀ ਸੱਟ ਕੇ ਉੱਤੇ ਅੱਗ ਲਾ ਦਿੱਤੀ ਜੀ, ਅੱਗ ਲਾ ਦਿੱਤੀ ਅਤੇ ਅੱਗੇ ਸਾਨੂੰ ਇੱਕ ਦੋ ਵਾਰ ਧਮਕੀਆਂ ਦਿੱਤੀਆਂ ਜੀ ਪਿਸਟਲ ਦੇ ਪਿਓ ਦਾ ਅਤੇ ਗੋਲੀ ਇਹਨੇ ਮਾਰੀਏ। ਲੰਜਸ ਸਾਡੀ ਜੀ ਕੋਈ ਨਹੀਂ ਹੈਗੀ ਸੀ ਪਹਿਲਾਂ, ਉਹੀ ਧਮਕੀ ਬਸ ਦਿੰਦਾ ਜਿੱਦਾਂ ਨੂੰ ਪਿਸਟਲ ਦੀ ਧਮਕੀ ਦੇ ਦਿੰਦੇ, ਤੁਹਾਨੂੰ ਗੋਲੀ ਮਾਰ ਦੇਣੀ, ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਮੈਂ, ਇੰਨੀ ਇੰਨੀ ਫੀਮ ਖਾ ਲੈਂਦਾ ਜਦੋਂ ਬੋਲਿਆ ਜਾਂਦਾ, ਬਹੁਤ ਜ਼ਿਆਦਾ ਖਾਂਦਾ, ਇਹਦੇ ਬੋਲਿਆ ਨਹੀਂ ਜਾਂਦਾ ਬਿਲਕੁਲ ਜੀ। ਇਹ ਪੇਸ਼ੈਂਟ ਆਇਆ ਸਾਡੇ ਕੋਲ ਜਿੰਦਰ ਸਿੰਘ ਸੀਗਾ, ਸਾਨੂੰ ਫਤੀਕ ਸਿੰਘ 36 ਸਾਲ ਉਮਰ ਸੀਗੀ। ਇਹ ਪੇਸ਼ੈਂਟ ਨੇ ਹਿਸਟਰੀ ਦਿੱਤੀ ਹੈ ਵੀ ਫਾਇਰਆਰਮ ਇੰਜਰੀ ਹੈਗੀ ਹੈ ਪੇਸ਼ੈਂਟ 'ਤੇ, ਗਨ ਸ਼ੋਟ ਇੰਜਰੀ ਹੈ। ਅਤੇ ਪੇਸ਼ੈਂਟ ਦੇ ਜਿਹੜੇ ਹੋਇਆ ਹੈਗਾ ਕਹਿੰਦੇ ਹਬੀਬਗੇ ਰੋਡ 'ਤੇ ਹੋਇਆ ਇਹਨਾਂ ਦੇ ਨਾਲ, ਅਤੇ ਬਾਕੀ ਪੇਸ਼ੈਂਟ ਦੀ ਹਾਲਤ ਥੋੜ੍ਹੀ ਹਜੇ ਠੀਕ ਸੀਗੀ, ਬਟ ਅਸੀਂ ਅੱਗੇ ਰੈਫਰ ਕਰਤਾ ਫਰੀਦਕੋਟ ਪੂਰੀ ਅੱਗੇ ਮੈਨੇਜਮੈਂਟ ਦੇ ਲਈ। ਮੈਡਮ ਕੀ ਨਾਮ ਆਪਣਾ ਜੀ? ਹਾਂ ਮਨਜੀਤ ਕੌਰ ਹੈ। ਠੀਕ ਹੈ। ਅਤੇ ਭਾਅ ਜੀ ਸਾਡਾ ਰੌਲਾ ਕੁਛ ਨਹੀਂ ਪਹਿਲਾਂ ਹੈਗਾ ਸੀ, ਇਹਨੇ ਸਾਡੀ ਪੈੜੀ ਪਹਿਲਾਂ ਤਾਂ ਕੀਤੀ ਸਪਰੇਅ ਪੱਠਿਆਂ ਨੂੰ, ਸਪਰੇਅ ਕਰਕੇ ਅਤੇ ਅਸੀਂ ਇੱਕ ਦਿਨ ਕਿਹਾ ਇਹਨੂੰ ਵੀ ਤੂੰ ਸਾਡੇ ਪੱਠੇ ਸਪਰੇਅ ਕੀਤੀ, ਇਹ ਕਹਿੰਦਾ ਨਹੀਂ ਜੀ ਮੈਂ ਨਹੀਂ ਕੀਤੀ। ਅਸੀਂ ਕਿਹਾ ਕੈਮਰੇ ਚੈੱਕ ਕਰਾਏ ਨਾ, ਕੈਮਰੇ ਵੀ ਲੱਗੇ ਹੋਏ ਨੇ ਉੱਥੇ, ਸਾਨੂੰ ਕੈਮਰੇ ਨਹੀਂ ਚੈੱਕ ਕਰਾਏ, ਹਵੇਲੀ ਬਾਹਰ ਲੱਗੇ। ਅਤੇ ਰਾਤੀ ਫਿਰ ਇਹਨੇ ਪੱਠਿਆਂ ਨੂੰ ਸਾਡੇ ਉਹੀ ਨੂੰ ਪਰਾਲੀ ਸੱਟ ਕੇ ਉੱਤੇ ਅੱਗ ਲਾ ਦਿੱਤੀ ਜੀ, ਅੱਗ ਲਾ ਦਿੱਤੀ ਅਤੇ ਅੱਗੇ ਸਾਨੂੰ ਇੱਕ ਦੋ ਵਾਰ ਧਮਕੀਆਂ ਦਿੱਤੀਆਂ ਜੀ ਪਿਸਟਲ ਦੇ ਪਿਓ ਦਾ ਅਤੇ ਗੋਲੀ ਇਹਨੇ ਮਾਰੀਏ। ਲੰਜਸ ਸਾਡੀ ਜੀ ਕੋਈ ਨਹੀਂ ਹੈਗੀ ਸੀ ਪਹਿਲਾਂ, ਉਹੀ ਧਮਕੀ ਬਸ ਦਿੰਦਾ ਜਿੱਦਾਂ ਨੂੰ ਪਿਸਟਲ ਦੀ ਧਮਕੀ ਦੇ ਦਿੰਦੇ, ਤੁਹਾਨੂੰ ਗੋਲੀ ਮਾਰ ਦੇਣੀ, ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਮੈਂ, ਇੰਨੀ ਇੰਨੀ ਫੀਮ ਖਾ ਲੈਂਦਾ ਜਦੋਂ ਬੋਲਿਆ ਜਾਂਦਾ, ਬਹੁਤ ਜ਼ਿਆਦਾ ਖਾਂਦਾ, ਕਹਿੰਦੇ ਬੋਲਿਆ ਨਹੀਂ ਜਾਂਦਾ ਬਿਲਕੁਲ ਜੀ। ਇਹ ਪੇਸ਼ੈਂਟ ਆਇਆ ਸਾਡੇ ਕੋਲ ਜਿੰਦਰ ਸਿੰਘ ਸੀਗਾ, ਸਾਨੂੰ ਫਤੀਕ ਸਿੰਘ 36 ਸਾਲ ਉਮਰ ਸੀਗੀ। ਇਹ ਪੇਸ਼ੈਂਟ ਨੇ ਹਿਸਟਰੀ ਦਿੱਤੀ ਹੈ ਵੀ ਫਾਇਰਆਰਮ ਇੰਜਰੀ ਹੈਗੀ ਹੈ ਪੇਸ਼ੈਂਟ 'ਤੇ, ਗਨ ਸ਼ੋਟ ਇੰਜਰੀ ਹੈ। ਅਤੇ ਪੇਸ਼ੈਂਟ ਦੇ ਜਿਹੜੇ ਹੋਇਆ ਹੈਗਾ ਕਹਿੰਦੇ ਹਬੀਬਗੇ ਰੋਡ 'ਤੇ ਹੋਇਆ ਇਹਨਾਂ ਦੇ ਨਾਲ, ਅਤੇ ਬਾਕੀ ਪੇਸ਼ੈਂਟ ਦੀ ਹਾਲਤ ਥੋੜ੍ਹੀ ਹਜੇ ਠੀਕ ਸੀਗੀ, ਬਟ ਅਸੀਂ ਅੱਗੇ ਰੈਫਰ ਕਰਤਾ ਫਰੀਦਕੋਟ ਪੂਰੀ ਅੱਗੇ ਮੈਨੇਜਮੈਂਟ ਦੇ ਲਈ। ਮੈਡਮ ਕੀ ਨਾਮ ਆਪਣਾ ਜੀ? ਹਾਂ ਮਨਜੀਤ ਕੌਰ ਹੈ। ਠੀਕ ਹੈ। ਅਤੇ ਭਾਅ ਜੀ ਸਾਡਾ ਰੌਲਾ ਕੁਛ ਨਹੀਂ ਪਹਿਲਾਂ ਹੈਗਾ ਸੀ, ਇਹਨੇ ਸਾਡੀ ਪੈੜੀ ਪਹਿਲਾਂ ਤਾਂ ਕੀਤੀ ਸਪਰੇਅ ਪੱਠਿਆਂ ਨੂੰ, ਸਪਰੇਅ ਕਰਕੇ ਅਤੇ ਅਸੀਂ ਇੱਕ ਦਿਨ ਕਿਹਾ ਇਹਨੂੰ ਵੀ ਤੂੰ ਸਾਡੇ ਪੱਠੇ ਸਪਰੇਅ ਕੀਤੀ, ਇਹ ਕਹਿੰਦਾ ਨਹੀਂ ਜੀ ਮੈਂ ਨਹੀਂ ਕੀਤੀ। ਅਸੀਂ ਕਿਹਾ ਕੈਮਰੇ ਚੈੱਕ ਕਰਾਏ ਨਾ, ਕੈਮਰੇ ਵੀ ਲੱਗੇ ਹੋਏ ਨੇ ਉੱਥੇ, ਸਾਨੂੰ ਕੈਮਰੇ ਨਹੀਂ ਚੈੱਕ ਕਰਾਏ, ਹਵੇਲੀ ਬਾਹਰ ਲੱਗੇ। ਅਤੇ ਰਾਤੀ ਫਿਰ ਇਹਨੇ ਪੱਠਿਆਂ ਨੂੰ ਸਾਡੇ ਉਹੀ ਨੂੰ ਪਰਾਲੀ ਸੱਟ ਕੇ ਉੱਤੇ ਅੱਗ ਲਾ ਦਿੱਤੀ ਜੀ, ਅੱਗ ਲਾ ਦਿੱਤੀ ਅਤੇ ਅੱਗੇ ਸਾਨੂੰ ਇੱਕ ਦੋ ਵਾਰ ਧਮਕੀਆਂ ਦਿੱਤੀਆਂ ਜੀ ਪਿਸਟਲ ਦੇ ਪਿਓ ਦਾ ਅਤੇ ਗੋਲੀ ਇਹਨੇ ਮਾਰੀਏ। ਲੰਜਸ ਸਾਡੀ ਜੀ ਕੋਈ ਨਹੀਂ ਹੈਗੀ ਸੀ ਪਹਿਲਾਂ, ਉਹੀ ਧਮਕੀ ਬਸ ਦਿੰਦਾ ਜਿੱਦਾਂ ਨੂੰ ਪਿਸਟਲ ਦੀ ਧਮਕੀ ਦੇ ਦਿੰਦੇ, ਤੁਹਾਨੂੰ ਗੋਲੀ ਮਾਰ ਦੇਣੀ, ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਮੈਂ, ਇੰਨੀ ਇੰਨੀ ਫੀਮ ਖਾ ਲੈਂਦਾ ਜਦੋਂ ਬੋਲਿਆ ਜਾਂਦਾ, ਬਹੁਤ ਜ਼ਿਆਦਾ ਖਾਂਦਾ, ਕਹਿੰਦੇ ਬੋਲਿਆ ਨਹੀਂ ਜਾਂਦਾ ਬਿਲਕੁਲ ਜੀ। ਇਹ ਪੇਸ਼ੈਂਟ ਆਇਆ ਸਾਡੇ ਕੋਲ ਜਿੰਦਰ ਸਿੰਘ ਸੀਗਾ, ਸਾਨੂੰ ਫਤੀਕ ਸਿੰਘ 36 ਸਾਲ ਉਮਰ ਸੀਗੀ। ਇਹ ਪੇਸ਼ੈਂਟ ਨੇ ਹਿਸਟਰੀ ਦਿੱਤੀ ਹੈ ਵੀ ਫਾਇਰਆਰਮ ਇੰਜਰੀ ਹੈਗੀ ਹੈ ਪੇਸ਼ੈਂਟ 'ਤੇ, ਗਨ ਸ਼ੋਟ ਇੰਜਰੀ ਹੈ। ਅਤੇ ਪੇਸ਼ੈਂਟ ਦੇ ਜਿਹੜੇ ਹੋਇਆ ਹੈਗਾ ਕਹਿੰਦੇ ਹਬੀਬਗੇ ਰੋਡ 'ਤੇ ਹੋਇਆ ਇਹਨਾਂ ਦੇ ਨਾਲ, ਅਤੇ ਬਾਕੀ ਪੇਸ਼ੈਂਟ ਦੀ ਹਾਲਤ ਥੋੜ੍ਹੀ ਹਜੇ ਠੀਕ ਸੀਗੀ, ਬਟ ਅਸੀਂ ਅੱਗੇ ਰੈਫਰ ਕਰਤਾ ਫਰੀਦਕੋਟ ਪੂਰੀ ਅੱਗੇ ਮੈਨੇਜਮੈਂਟ ਦੇ ਲਈ। ਮੈਡਮ ਕੀ ਨਾਮ ਆਪਣਾ ਜੀ? ਹਾਂ ਮਨਜੀਤ ਕੌਰ ਹੈ। ਠੀਕ ਹੈ।